सेठी स्टूडियो साढ़े डायरेक्टर लखविंदर पाल लखी जी वह भी साढ़े दरम्यान अचेके तौर पर पुजे है। असी उन्होंने इतने पुजन से जिया आखता जेडे कि कवरेज कर रहे हैं जेडे कहते आधार कार्ड भी बनाते हैं जिदे आधार कार्ड रह गया है तो वह भी सेठी स्टूडियो के नाल जरूर संपर्क कर लैन क्योंकि जेडे जरूरी अपने दस्तावेज होंगे ना उन्होंने आधार कार्ड है जोड़ा है वो बहुत जरूरी है उन्होंने भी असं धन्यवाद करते हैं। लो मेरे पंजाबी वीरो एक पासे टीम कहते खेल मैदान जी पहुंच चुकी है शहीद बाबा दीप सिंह जी कबड्डी क्लब तोता सिंह वाला वो टीम है जी इस वे खेल मैदान स्कूल वाली साइड पहुंच चुकी है और दूसरे पासे जो टीम है वह टीम कहते शहीद भगत सिंह कबड्डी क्लब पांच ग्राई की टीम इस वे खेल मैदान बिल्कुल तैयार बर तैयार है। बाबा ठाकुरदास जी की मेहर है कि साधु संत फकीर खुदा दे असली मर्द सियाने जेड़े मुंह चो वाक निकल गए वह विरथे नहीं जाने जेड़े मुंह चो वाक निकल गए वह विरथे नहीं जाने। अज काड़ कतारी जिथे प्राइज ने मेरे वीर उत्थे कहिंदे दो मोटरसाइकिल एक बारी जोरदार ताड़ी मार लिए आल ओपन की जिहड़ी शुरुआत हो चुकी है। आ खिडारी का कहिंदे तपे दे लागे मेरे पंजाबी वीर घुनस पिंड है इस वेले खेड मैदान कबड्डी पाउण दे लई वाधा होया एक कनी ते नौजवान सोनी वकीलों वाले पिंड है पूरी करता होया कोशिश और दूजे पासे कहिंदे घुनसा वाला इस वेले कबड्डी पा के मेरे वीरों वापस जाता होया पहला पॉइंट अपनी टीम के लिए जोड़ता होया गीता कोट करोड़िया प्रसिद्ध कबड्डी खिडारी दिंदा सवामा इन्हां खेड मैदानों के मेरे वीर उधर बिल्ला गल वाला है सारे सत्कारयोग मेरे वीर इधर धरने वाला कहिंदे खेड मैदान काका जी नूं कमियाणी दे नां दे नाल भी जाणिया जांदा है। लो वेखदा मेरे वीर खेड मैदान इस वेले कबड्डी इस नौजवान धावी की निर्मल दा लोपो के पिंड है मेरे वीर जिला गुरदासपुर है तो इस वेले वेखदा भी बिल्ले गल वाले का जिहड़ा फैसला है वह अपनी टीम के लिए जोड़ता हुआ पॉइंट जिहड़ा है वह धावी के हिस्से जा जुड़िया है। अगली रेड अमन मेरे वीर खोसा रणधीर पिंड का गभरू इस वेले कबड्डी पाने के लिए वाधा हुआ है। अमन खोसा रणधीर वाला इस वेले खेड मैदान कबड्डी पाने के लिए वाधा हुआ है। थोड़ी कमी कहते ज्यादा है पर फिर भी जेडे पूरे इलाके भर तो लोग ने इन मैचों का आनंद मानने के लिए पुजे हुए उन्होंने सारे का बहुत बहुत धन्यवाद है। सुखण वाले पिंड पुजन के लिए सुखण वाला कहते संधुआ का पिंड है। लो वेखो खेड मैदान अमन की पई हुई रेड तो बिल्ला गगड़े वाला इस वेले पूरी कोशिश करता हुआ है तो पॉइंट धावी के हिस्से जा जुड़ा है। पॉइंट शहीद भगत सिंह कबड्डी क्लब मेरे वीर पांच ग्राई की टीम के हिस्से जा जुड़ा है। लखविंदर लोहले वर्गे खिडारी अपनी टीम को लेकर पुजे हुए हैं। कहते इंद्र पांच ग्राई का पिंड है कबड्डी महान खिडारी का इधर तोता सिंह वाले की टीम शहीद बाबा दीप सिंह कबड्डी क्लब के नाते खेलती है तो साढ़े डीपी साहब कहते तोता सिंह वाले तो अचेचे तौर पर पुजे हुए हैं। एक पासे शंकर सिद्धमा वाला तो दूजे पासे कहते भलूर वाला बसंत सिंह इस वेले पूरी कोशिश करता हुआ है जफा लाने की पॉइंट जोड़ा है। शंकर सिद्धमा वाला मेरे वीर अपनी टीम के लिए जोड़ता हुआ है। पॉइंट इस वेले शहीद बाबा दीप सिंह जी कबड्डी क्लब के तोता सिंह वाले की टीम के हिस्से जुड़ता हुआ है। फासमा मैच जोड़ा पहले ही जोड़ा इस वेले खेड मैदान अंदर खेडा जा रहा है तो ही दूजे मैच दीमों मैं बेनती करदा महाराणा प्रताप सिंह कबड्डी अकैडमी हरियाणा तो श्री गुरु अंगद देव जी कबड्डी अकैडमी फगवाड़ा ये टीमों ग्राउंड आ जा दूजा मैच होना है। फिर तीजा मैच जोड़ा खेड मैदान होना है वह माणू के गिल तो श्री गुरु अर्जन देव क्लब चोला साहब का तो चौथा मैच बाबा रोडू क्लब कौके तो माझा खालसा कबड्डी अकैडमी घरियाले दीमां जी है वह खेड मैदान आनगियां। लो खेड मैदान आप देखिए पांच ग्राई की टीम के चार जाफियों से बोलिया हुआ धावा एक पासे कहते गोलू गजण वाली है दूजे पासे भलूर वाला विचकार राजेणिया पाला तो बाजा मलण वाला कहते इस वेले खेड मैदान पूरी कोशिश करता हुआ है जफा लाने की मुकाबला सख्त होंदा है तो पॉइंट जिहड़ा धावी के हिस्से जा जुड़िया है। तो उधर कहते प्रदीप कबड्डी 365.com दिखाता पूरी दुनिया के अज लाइव तो गेजी कपूरिया वाली की कबड्डी कहते खिंच दी है फोटो तो कल जोटो तुम ऐप तो डाउनलोड कर सकते हो। लो सोनी वकीलों वाली है तो दूजे पासे कहते कपूरिया वाला गेजी बिल्कुल कहते मोगे के लागे कपूरे पिंड है तो जे नजारा आया जफे का ताड़ी गह गडमी मार के दस दो मेरे पंजाबी जीरो। लो सोनी वकीलों वाले का अपनी टीम के लिए
ਇੱਕ ਲੱਖਾਂ ਜੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਕਿ ਪਿੰਡੇ ਲਿਸ਼ਕਣ ਮੁੰਡਿਆਂ ਤੇ ਜਵਾਨੀ ਉੱਡਜੋ ਕਰਦੀ ਜਾਫ ਜਿਵੇਂ ਝਪਟ ਹੈ ਚੀਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ ਇਸ ਲਈ ਹੁੰਦੇ ਹਜ਼ਾਰਾਂ ਦੇ ਹਜ਼ਾਰਾਂ ਨਾਲ ਮੋਟਰਸਾਈਕਲ ਮਿਲਦੇ ਰਸ਼ੀਨ ਵਾਲੇ ਕਾਲਿਆਂ ਹੋਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ ਰਸ਼ੀਨ ਵਾਲੇ ਕਾਲਿਆਂ ਹੋਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ ਅੱਜ ਕਿਹਦੇ ਅਰਮਾਨ ਜਿਹੜੇ ਪੂਰੇ ਹੋਣਗੇ ਇਹ ਸਮਾਂ ਦੱਸੂ ਮੇਰੇ ਵੀਰੋ ਕਿਹੜੇ ਉਹ ਦੋ ਭਾਗਾਂ ਵਾਲੇ ਖਿਡਾਰੀ ਹੋਣਗੇ ਜਿਹੜੇ ਅੱਜ ਸੁਖਣ ਵਾਲੇ ਦੇ ਵਿੱਚੋਂ ਮੋਟਰਸਾਈਕਲ ਜਿੱਤ ਕੇ ਜਾਣਗੇ ਇਹ ਸਮੇਂ ਦੀ ਗੱਲ ਹੈ ਲਓ ਗੋਲੂ ਗੱਜਣ ਵਾਲੀ ਹੈ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ ਇੱਕ ਪਾਸੇ ਨੌਜਵਾਨ ਪਵਿੱਤਰ ਸਿੰਘ ਤੇ ਪੁਆਇੰਟ ਜਿਹੜਾ ਹੈ ਮੇਰੇ ਵੀਰੋ ਆਪਣੀ ਟੀਮ ਦੇ ਲਈ ਇਸ ਨੌਜਵਾਨ ਧਾਵੀ ਨੇ ਜੋੜ ਦਿੱਤਾ ਹੈ ਪੁਆਇੰਟ ਪਵਿੱਤਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸੋਨੀ ਘੁੰਨਸਾਂ ਵਾਲਾ ਡੌਲੇ ਤੇ ਖਣਵਾਇਆ ਹੋਇਆ ਟੈਟੂ ਕਿ ਮਾਰਨ ਡੰਡ ਤੇ ਚੱਕਣ ਵੇਟ ਵਜੇ ਕਿਸੇ ਦੇ ਨਾਲ ਸੱਟ ਫੇਟ ਡੌਲਿਆਂ ਤੇ ਪਵਾਉਣ ਟੈਟੂ ਚੀਤੇ ਸ਼ੇਰ ਮਾਲਕਾ ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ ਗੁਰੂ ਮਹਾਰਾਜ ਦੀ ਮਿਹਰ ਜਿਹੜੀ ਕਬੱਡੀ ਤੇ ਬਣੀ ਰਹੇ ਇੱਧਰ ਸੋਨੀ ਤੇ ਦੂਜੇ ਪਾਸੇ ਬਿੱਲਾ ਵਧੀਆ ਜੱਫਾ ਖੇਡ ਮੈਦਾਨ ਦੇ ਵਿੱਚ ਤੋਤਾ ਸਿੰਘ ਵਾਲੀ ਦੀ ਟੀਮ ਦੇ ਲਈ ਲਾਉਂਦਾ ਹੋਇਆ ਸ਼ੇਰੀ ਦਾ ਹਵੇਲੀਆਂ ਪਿੰਡ ਹੈ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਪੰਜਾਬ ਦੇ ਕੱਪਾਂ ਦੇ ਵਿੱਚ ਕਹਿੰਦੇ ਮੀਰੀ ਪੀਰੀ ਦੀ ਖੇਡ ਕਲੱਬ ਵੱਲੋਂ ਖੇਡਦਾ ਹੈ ਤੇ ਅੱਜ ਕਹਿੰਦੇ ਤੋਤਾ ਸਿੰਘ ਵਾਲੇ ਦੇ ਡੀਪੀ ਸਾਹਿਬ ਦੀ ਟੀਮ ਵੱਲੋਂ ਖੇਡਣ ਦੇ ਲਈ ਪੁੱਜਾ ਹੋਇਆ ਹੈ ਇਹ ਹੈ ਸ਼ੇਰੀ ਹਵੇਲੀਆਂ ਵਾਲਾ ਪਰ ਦੂਜੇ ਪਾਸੇ ਕਹਿੰਦੇ 2007 ਦੇ ਵਰਲਡ ਕੱਪ ਦਾ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਰੇਡਰ ਰਿਹਾ ਗੁਰਜੀਤ ਤੂਤ ਉਸੇ ਪਿੰਡ ਦਾ ਗਿੰਦੀ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਜਿਹੜਾ ਹੈ ਸ਼ੇਰੀ ਹਵੇਲੀਆਂ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣ ਇਹਨਾਂ ਦੀਆਂ ਵੀ ਜਿਹੜੀਆਂ ਇਸ ਤੋਂ ਬਾਅਦ ਮੇਰੇ ਵੀਰੋ ਟੀਮਾਂ ਨੂੰ ਬੁਲਾਇਆ ਜਾਣਾ ਜਿਹੜੀਆਂ ਟੀਮਾਂ ਨੂੰ ਅਨਾਊਂਸ ਕੀਤਾ ਗਿਆ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲਓ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਪੁਆਇੰਟ ਇਸ ਵੇਲੇ ਮੇਰੇ ਵੀਰੋ ਨੌਜਵਾਨ ਅਮਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਉਧਰ ਸਾਰੇ ਕਹਿੰਦੇ ਕਬੂਤਰਬਾਜ਼ ਨੇ ਜਿਹੜੇ ਅੱਜ ਭੋਲੇ ਉਹਨਾਂ ਦੇ ਸਾਰੇ ਮਿੱਤਰਾਂ ਦੇ ਸੱਦੇ ਤੇ ਪੁੱਜੇ ਹੋਏ ਨੇ ਕਿਉਂਕਿ ਕਬੂਤਰਬਾਜ਼ੀ ਦੇ ਵਿੱਚ ਵੀ ਸੁਖਣ ਵਾਲੇ ਪਿੰਡ ਦਾ ਜਿਹੜਾ ਨਾਂ ਹੈ ਉਹ ਵੱਡਾ ਮੇਰੇ ਵੀਰੋ ਉਹ ਵੀ ਸਾਰੇ ਕਬੂਤਰਬਾਜ਼ ਆ ਇੱਥੇ ਚੇਚੇ ਤੌਰ ਤੇ ਪੁੱਜੇ ਹੋਏ ਹੈ ਲਓ ਇੱਧਰ ਕਬੱਡੀ ਇਸ ਨੌਜਵਾਨ ਗੱਭਰੂ ਦੀ ਲੋਪੋ ਕੇ ਵਾਲਾ ਕਹਿੰਦੇ ਨਿਰਮਲ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਨੌਜਵਾਨ ਗੱਭਰੂ ਤੇ ਦੂਜੇ ਪਾਸੇ ਆਪਾਂ ਵੇਖੀਏ ਇਹ ਭਲੂਰ ਪਿੰਡ ਦਾ ਬਸੰਤ ਸਿੰਘ ਇਸ ਵੇਲੇ ਕਰਦਾ ਹੋਇਆ ਕੋਸ਼ਿਸ਼ ਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਪੁਆਇੰਟ ਨਿਰਮਲ ਲੋਪੋ ਕੇ ਵਾਲੇ ਨੇ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜ ਦਿੱਤਾ ਦੀਪਾ ਭਾਈ ਰੁਪੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਭਾਈ ਰੁਪੇ ਨਗਰ ਦੀ ਵੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ ਕਦੇ ਮਾਸਟਰ ਗੁਲਜ਼ਾਰ ਸਿੰਘ ਨੇ ਕਬੱਡੀ ਖੇਡੀ ਕਦੇ ਕਹਿੰਦੇ ਮਾਸਟਰ ਬਹਾਲ ਸਿੰਘ ਨੇ ਕਬੱਡੀ ਖੇਡੀ ਤੇ ਉਸੇ ਉਹਨਾਂ ਕਬੱਡੀ ਖਿਡਾਰੀਆਂ ਦੀ ਕਬੱਡੀ ਦਾ ਵਾਰਿਸ ਇਸ ਵੇਲੇ ਦੀਪਾ ਭਾਈ ਰੁਪੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਇਸ ਵੇਲੇ ਪੁਆਇੰਟ ਮੇਰੇ ਵੀਰੋ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ ਬਹੁਤ ਫਸਵਾਂ ਮੁਕਾਬਲਾ ਇਸ ਵੇਲੇ ਦੋਨੋਂ ਹੀ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ ਜ਼ਿਲ੍ਹੇ ਗੁਰਦਾਸਪੁਰ ਦੇ ਕਹਿੰਦੇ ਸਿੰਧਮਾ ਪਿੰਡ ਦਾ ਸ਼ੰਕਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਮਾਝਾ ਮਾਲਵਾ ਤੇ ਦੁਆਬੇ ਦੇ ਖਿਡਾਰੀ ਜਿਹੜੇ ਅੱਜ ਸੁਖਣ ਵਾਲੇ ਦੇ ਵਿੱਚ ਭਿੜ ਰਹੇ ਹੈ ਤੇ ਇਸ ਵੇਲੇ ਕਹਿੰਦੇ ਸ਼ੰਕਰ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਨੌਜਵਾਨ ਸ਼ੰਕਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਾਲੂ ਸੈਦੋ ਕੇ ਵਾਲਾ ਮੱਖਣ ਦਾ ਨਾਂ ਕਬੱਡੀ ਦੇ ਬਿਹਤਰੀਨ ਜਾਫਿਆਂ ਦੇ ਵਿੱਚ ਹੈ ਜੀਤੇ ਦੇ ਨਾਂ ਕਬੱਡੀ ਦੇ ਸੁਪਰ ਸਟਾਰਾਂ ਦੇ ਵਿੱਚ ਹੈ ਬਲਜੀਤ ਉਹਨਾਂ ਦਾ ਨਾਂ ਕਬੱਡੀ ਦੇ ਸਟਾਰਾਂ ਦੇ ਵਿੱਚ ਹੈ ਨੀਲੇ ਉਹਨਾਂ ਦਾ ਨਾਂ ਤੇ ਬੀਕਰ ਵਰਗੇ ਤੇ ਕਹਿੰਦੇ ਮੋਹਣੇ ਵਰਗੇ ਪੁਰਾਣੇ ਸਮੇਂ ਦੇ ਸਟਾਰ ਰਹੇ ਹੈ ਉਸੇ ਪਿੰਡ ਦਾ ਇਹ ਨੌਜਵਾਨ ਕਾਲੂ ਸੈਦੋ ਕੇ ਵਾਲਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਉਧਰ ਸਾਡੇ ਪੀਤ ਸਿੰਘ ਜੀ ਸੰਧੂ ਮਨੀਲਾ ਵਾਲੇ ਉਹਨਾਂ ਵੱਲੋਂ ਇੱਕ ਮੋਟਰਸਾਈਕਲ ਜਿਹੜਾ ਬੈਸਟ ਰੇਡਰ ਦਾ ਦਿੱਤਾ ਜਾ ਰਿਹਾ ਹੈ ਪੀਤ ਸਿੰਘ ਸੰਧੂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਮਾਸਟਰ ਗੁਰਪ੍ਰੀਤ ਸਿੰਘ ਜੀ ਸੰਧੂ ਮਾਸਟਰ ਜਗਤਾਰ ਸਿੰਘ ਜੀ ਮਾਨ ਹਰਦੀਪ ਰਮਾਣਾ ਜੀ ਸੁਖਵਿੰਦਰ ਸਿੰਘ ਸੰਧੂ ਜੋਗਿੰਦਰ ਸਿੰਘ ਸੰਧੂ ਉਹਨਾਂ ਵੱਲੋਂ ਬੈਸਟ ਜਾਫੀ ਦਾ ਜਿਹੜਾ ਅੱਜ ਮੋਟਰਸਾਈਕਲ ਹੈ ਮੇਰੇ ਵੀਰੋ ਉਹ ਦਿੱਤਾ ਜਾ ਰਿਹਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਬੱਡੀ 80 ਕਿਲੋ ਦੇ ਬੈਸਟ ਰੇਡਰ ਤੇ ਜਾਫੀਆਂ ਨੂੰ ਸੱਭੀ ਗੁੱਸੇ ਵਾਲਾ ਤੇ ਸੁਖੇ ਸੰਧੂ ਉਹਨਾਂ ਵੱਲੋਂ ਕਹਿੰਦੇ ਅੱਜ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਤੇ ਸੱਭੀ ਗੁੱਸੇ ਵਾਲਾ ਵੀ ਕਹਿੰਦੇ ਇੰਗਲੈਂਡ ਦੇ ਮੇਰੇ ਵੀਰੋ ਵਿੱਚ ਬੈਠਾ ਇਹਨਾਂ ਮੈਚਾਂ ਦਾ ਆਨੰਦ ਮਾਣਦਾ ਅੜੂ ਪਾ ਨਾ ਸਾਡਾ ਸੱਭੀ ਗੁੱਸੇ ਵਾਲਾ ਪ੍ਰਸਿੱਧ ਖਿਡਾਰੀ ਔਰ ਉੱਥੇ ਪਹਿਲਾ ਪ੍ਰਾਈਜ਼ ਹੁਨਰਦੀਪ ਸਿੰਘ ਕਾਕੇ ਵੱਲੋਂ ਦਿੱਤਾ ਜਾ ਰਿਹਾ 61,000 ਦਾ ਦੂਸਰਾ ਪ੍ਰਾਈਜ਼ ਸਰਦਾਰ ਗੁਰਦੇਵ ਸਿੰਘ ਜੀ ਸੰਧੂ 41,000 ਰੁਪਏ ਦਾ ਦੇਣਗੇ ਇੱਕ ਪਾਸੇ ਨੌਜਵਾਨ ਪੂਰੀ ਕੋਸ਼ਿਸ਼ ਕਰਦਾ ਹੋਇਆ
ਜ਼ਿਲ੍ਹੇ ਗੁਰਦਾਸਪੁਰ ਦੇ ਕਹਿੰਦੇ ਚੌੜੇ ਮਧਰੇ ਪਿੰਡ ਦਾ ਬੰਟੀ ਹੈ ਪਰ ਦੂਜੇ ਪਾਸੇ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ ਇਹ ਹੈ ਘੁੰਨਸਾ ਵਾਲਾ ਸੋਨੀ ਕਬੱਡੀ ਪਾ ਕੇ ਪੜ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਰੂਪਾ ਵੈਰੋ ਕੇ ਵਾਲਾ ਬਚਿੱਤਰ ਹੈ ਮੇਰੇ ਵੀਰੋ ਬਚਿੱਤਰ ਸਿੰਘ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਬਚਿੱਤਰ ਦੀ ਪਈ ਹੋਈ ਰੇਡ ਤੇ ਸਾਹਮਣੇ ਕਹਿੰਦੇ ਪੰਜ ਗ੍ਰਾਈ ਦੀ ਟੀਮ ਦੇ ਚਾਰ ਜਿਹੜੇ ਜਾਫੀ ਨੇ ਚੜ੍ਹਦੀ ਜੀ ਰੇਸ ਦੇ ਆ ਮੇਰੇ ਵੀਰੋ ਕੱਠ ਹੈ ਜਿਹੜਾ ਸੁੱਖਣ ਵਾਲੇ ਦੇ ਵਿੱਚ ਵਧੀਆ ਕੱਠ ਹੈ ਤੇ ਦਰਸ਼ਕ ਵੀਰ ਦੂਰ ਦੁਰਾਡੇ ਤੋਂ ਪੁੱਜੇ ਹੋਏ ਹੈ ਤੇ ਗਰਾਊਂਡ ਦੀ ਇਹ ਖਾਸੀਅਤ ਹੈ ਵੀ ਕੋਈ ਵਾਧੂ ਵੀਰ ਨੇ ਸਾਰੇ ਸਤਿਕਾਰਯੋਗ ਜਿਹੜੇ ਖਿਡਾਰੀ ਪੁੱਜੇ ਹੋਏ ਹੈ ਤੇ ਇੱਕ ਦਰਸ਼ਕਾਂ ਵੱਲੋਂ ਮੰਗ ਹੈ ਵੀ ਜਿਹੜੇ ਖਿਡਾਰੀ ਨਹੀਂ ਖੇਡਦੇ ਉਹ ਪਲੀਜ਼ ਇੱਕ ਸਾਈਡ ਤੋਂ ਕੇ ਜ਼ਰੂਰ ਬੈਠ ਜਾਣ ਤਾਂ ਕਿ ਜਿਹੜੀਆਂ ਬਾਹਰੋਂ ਆਈਆਂ ਸੰਗਤਾਂ ਨੇ ਉਹਨਾਂ ਨੂੰ ਕਬੱਡੀ ਦਾ ਸਵਾਦ ਆ ਸਕੇ ਕਿਉਂਕਿ ਉਹਨਾਂ ਦਾ ਸਵਾਦ ਪੰਜਾਬੀਆਂ ਨੂੰ ਕੌਡੀ ਦੇਖ ਕੇ ਚੜ ਜਾਂਦਾ ਨਸ਼ਾ ਜਦੋਂ ਪਾਵੇ ਧਾਵੀ ਰੇੜ ਮੱਥਾ ਟੇਕ ਕੇ ਲੱਗ ਜਾਂਦਾ ਵਧੀਆ ਜੱਫਾ ਤਾਂ ਦੁਨੀਆ ਪੈਂਦੀ ਨੱਚ ਮਿੱਤਰੋ ਕੌਡੀ ਖੇਡ ਆ ਪੰਜਾਬੀਆਂ ਦੀ ਮਾਂ ਇਹ ਗੱਲ ਸੋਲਾ ਨੇ ਸੱਚ ਮਿੱਤਰੋ ਕੌਡੀ ਖੇਡ ਆ ਪੰਜਾਬੀਆਂ ਦੀ ਮਾਂ ਇਹ ਗੱਲ ਸੋਲਾ ਨੇ ਸੱਚ ਮਿੱਤਰੋ ਕਬੱਡੀ ਪੰਜਾਬੀਆਂ ਦੀ ਮਾਂ ਖੇਡ ਆ ਮੇਰੇ ਵੀਰੋ ਇੱਧਰ ਬਿੱਲਾ ਗਗੜੇ ਵਾਲਾ ਤੇ ਦੂਜੇ ਪਾਸੇ ਕਹਿੰਦੇ ਜ਼ਿਲ੍ਹੇ ਮੋਗੇ ਦੇ ਖੋਸਾ ਰਣਧੀਰ ਪਿੰਡ ਦਾ ਨੌਜਵਾਨ ਇਸ ਵੇਲੇ ਅਮਨ ਮੇਰੇ ਵੀਰੋ ਕਬੱਡੀ ਪਾ ਕੇ ਪੜ ਲੈ ਕੇ ਵਾਪਸ ਜਾਂਦਾ ਹੋਇਆ ਬਲਜਿੰਦਰ ਮਾਣੂ ਕੇ ਗਿੱਲ ਵੱਲੋਂ ਅੱਜ ਕਹਿੰਦੇ 80 ਕਿਲੋ ਦਾ ਪਹਿਲਾ ਪ੍ਰਾਈਜ਼ ਮੇਰੇ ਵੀਰੋ ਦਿੱਤਾ ਜਾ ਰਿਹਾ ਹੈ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ 25,000 ਰੁਪਏ ਦਾ ਯੋਗਦਾਨ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਤੇ ਨਾਲ ਹੀ ਕਹਿੰਦੇ ਕਬੱਡੀ ਦੇ ਮਹਾਨ ਖਿਡਾਰੀ ਕੌਂਕਿਆਂ ਵਾਲੇ ਸਲੀਮ ਨੂੰ ਅੱਜ ਸੋਨੇ ਦੀ ਮੁੰਦੀ ਦੇ ਨਾਲ ਜਿਹੜਾ ਹੈ ਬਲਜਿੰਦਰ ਮਾਣੂ ਕੇ ਹੋਣਾ ਵੱਲੋਂ ਇਹ ਮਾਨ ਸਨਮਾਨ ਦਿੱਤੇ ਜਾਣਗੇ ਬਹੁਤ ਬਹੁਤ ਧੰਨਵਾਦ ਹੈ ਬਲਜਿੰਦਰ ਹੋਣਾ ਦਾ ਜਿਹੜੇ ਆਪਣੇ ਪਿੰਡ ਦੇ ਵਿੱਚ ਵੀ ਵੱਡਾ ਟੂਰਨਾਮੈਂਟ ਆਪਣੇ ਪਿੰਡ ਦੇ NRIs ਦੇ ਨਾਲ ਰਲ ਕੇ ਉਹਨਾਂ ਦੇ ਨਾਲ ਗੁਰਲਾਲ ਮਾਣੂ ਕੇ ਉਹਨਾਂ ਦੇ ਨਾਲ ਰਲ ਕੇ ਸਾਰੇ ਭਰਾਵਾਂ ਦੇ ਨਾਲ ਰਲ ਕੇ ਮੇਰੇ ਵੀਰੋ ਕਰਨ ਹੋਣੀ ਵੱਡਾ ਟੂਰਨਾਮੈਂਟ ਜਿਹੜਾ ਕਰਵਾਉਂਦੇ ਹੈ ਔਰ ਅੱਜ ਵੀ ਇਸ ਕਬੱਡੀ ਕੱਪ ਦੇ ਲਈ ਬਹੁਤ ਵੱਡਾ ਯੋਗਦਾਨ ਇੱਕ ਪਾਸੇ ਨਹਿਲਾ ਵਿਗਿਆਨ ਜੋਗੇ ਵਾਲੀ ਹੈ ਤੇ ਦੂਜੇ ਪਾਸੇ ਕਹਿੰਦੇ ਦੀਪਾ ਜੱਫਾ ਲੱਗ ਗਿਆ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ ਪਰ ਹਜੇ ਤੇ ਤੀਰ ਕਮਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਤੇ ਹਜੇ ਤੇ ਯਾਰ ਮੈਦਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਕਿਉਂਕਿ ਲਾਸਟ ਸੈਕਿੰਡ ਤੱਕ ਜਿਹੜਾ ਜੂਝਦਾ ਉਦੋਂ ਫਿਰ ਕੁਝ ਵੀ ਹੋ ਸਕਦਾ ਜੱਫਾ ਲੱਗ ਵੀ ਸਕਦਾ ਤੇ ਨਹੀਂ ਵੀ ਲੱਗ ਸਕਦਾ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਦੀ ਪੈਣ ਜਾ ਰਹੀ ਹੈ ਚਾਰ ਨੇ ਕਿ ਭਗਤ ਸਿੰਘ ਨਾਲ ਚੜ੍ਹਦਾ ਫਾਂਸੀ ਨਾ ਦੁਨੀਆ ਚੇਤੇ ਕਰਦੀ ਰਾਣੀ ਝਾਂਸੀ ਕੌਣ ਕਹਿੰਦਾ ਜੇ ਵਿੱਚ ਮੈਦਾਨ ਨਾ ਲੜਦੀ ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਸੋਹਣੀ ਝਨਾ ਨਾ ਤਰਦੀ ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ ਗੁਰਦਾਸ ਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਤਾਕਤ ਨਾ ਫੜਦੀ ਹਰਜੀਤ ਬਰਾੜ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ ਛਾਤੀ ਵਿੱਚ ਜੇ ਵੱਲ ਨਾ ਹੋਵੇ ਤੇ ਦੁਨੀਆ ਕਦੇ ਚੇਤੇ ਕਰਦੀ ਤੇ ਦੁਨੀਆ ਕਦੇ ਨਾ ਚੇਤੇ ਕਰਦੀ ਜੇ ਛਾਤੀ ਵਿੱਚ ਵੱਲ ਹੈ ਤੇ ਦੁਨੀਆ ਤਾਂ ਹੀ ਪੁੱਛਦੀ ਸਰਨਾਵੇਂ ਜੇ ਹਿੱਕ ਵਿੱਚ ਜ਼ੋਰ ਹੋਵੇ ਦੁਨੀਆ ਤਾਂ ਪੁੱਛਦੀ ਸਰਨਾਵੇਂ ਹਰਜੀਤ ਬਰਾੜ ਜੇ ਬਿਰਲੇ ਪੁੱਤ ਜੰਮਦੀਆਂ ਮਾਮਾ ਕਿੱਦੇ ਗੱਲਾਂ ਹੁੰਦੀਆਂ ਲਓ ਵੇਖੋ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਬੰਟੀ ਚੌੜੇ ਮਧਰੇ ਵਾਲਾ ਤੇ ਦੂਜੇ ਪਾਸੇ ਕਹਿੰਦੇ ਕਾਲੂ ਸੈਦੋਕੇ ਵਾਲਾ ਗੁਰਦਾਸਪੁਰੀ ਅਤੇ ਮੋਗੇ ਵਾਲਾ ਭਿੜ ਰਹੇ ਹੈ ਤੇ ਪੁਆਇੰਟ ਕਹਿੰਦੇ ਕਾਲੂ ਸੈਦੋਕੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ ਅੱਜ ਲਿਸ਼ਕਦੀਆਂ ਫਿਰਨ ਜਵਾਨੀਆਂ ਨੀ ਲੱਖ ਲੱਖ ਦੀ ਕੌਡੀ ਪੈਂਦੀ ਹੈ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੀ ਅੱਜ ਖਿਡਾਰੀ ਵੀ ਖੁਸ਼ਹਾਲ ਹੋਏ ਕੋਈ ਬਚਦਾ ਨੀ ਵਿੱਚ ਸਪੇਰਾਂ ਦੇ ਤੂੰ ਵੀ ਖੜ ਕੇ ਦੇਖ ਜਵਾਨਾਂ ਹੱਥ ਜੁੜ ਗਏ ਨੇ ਸ਼ੇਰਾਂ ਦੇ ਲਓ ਅੱਜ ਸ਼ੇਰਾਂ ਦੇ ਨਾਲ ਟੱਕਰਾਂ ਬੜਾ ਫਸਵਾਂ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਬੱਲੇ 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 ਇੱਕ ਪਾਸੇ ਮੇਰਾ ਖਿਆਲ ਹੈ ਇਹ ਮੇਰੇ ਪੰਜਾਬੀ ਵੀਰੋ ਲੈ ਵੀ ਗਿੰਦੀ ਇਸ ਨੌਜਵਾਨ ਦੇ ਪਿੰਡ ਦਾ ਨਾਂ ਜਿਹੜਾ ਹੈ ਉਹ ਜ਼ਰੂਰ ਦੱਸੀ ਵੀ ਕੀ ਨਾਂ ਹੈ ਇਹ ਹੈ ਖਾਰੇ ਵਾਲਾ ਵਿੱਕੀ ਮੇਰੇ ਵੀਰੋ ਇੱਕ ਕਹਿੰਦੇ ਹਰੀਕੇ ਵਾਲਾ ਵਿੱਕੀ ਜਿਹੜਾ ਇਸ ਸਾਲ ਬਹੁਤ ਤਕੜਾ ਖੇਡਿਆ ਕੈਨੇਡਾ ਦੇ ਵਿੱਚ ਮੇਰੇ ਵੀਰੋ ਇਹ ਮੁੰਡੇ ਦੇ ਜੱਫੇ ਦਾ ਨਿਆਰਾ ਹੈ ਇੱਕ ਵਾਰ ਟਿਕਾ ਕੇ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ ਇਹ ਹੈ ਵਿੱਕੀ ਖਾਰੇ ਵਾਲਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਹੈਲੋ 200 ਰੁਪਿਆ ਪ੍ਰੀਤ ਸਿੰਘ ਮਨੀਲਾ ਵੱਲੋਂ ਵਿੱਕੀ ਖਾਰੇ ਵਾਲੇ ਨੂੰ ਤੇ 200 ਰੁਪਿਆ ਬਲਜਿੰਦਰ ਸਿੰਘ ਮਾਣੂ ਕੇ ਗੱਲ ਵੱਲੋਂ ਵਿੱਕੀ ਖਾਰੇ ਵਾਲੇ ਨੂੰ ਨਾਮ ਆਇਆ ਸਪੈਸ਼ਲ ਉਧਰ ਬਲਜਿੰਦਰ ਹੋਣਾ ਵੱਲੋਂ ਤੇ ਪ੍ਰੀਤ ਹੋਣਾ ਵੱਲੋਂ ਤੇ ਮਾਂ ਦੇ ਗੱਫੇ ਜਿਹੜੇ ਮੇਰੇ ਵੀਰੋ ਵਿੱਕੀ ਖਾਰੇ ਵਾਲੇ ਦੇ ਲਈ ਪੁੱਜਦੇ ਕੀਤੇ ਜਾ ਰਹੇ ਹੈ ਬਹੁਤ ਬਹੁਤ ਧੰਨਵਾਦ ਕਰਦੇ ਹੈ ਲਓ ਵੇਖਦਾ ਖੇਡ ਮੈਦਾਨ ਦੇ ਵਿੱਚ
सरदार इकबाल सिंह जी कोऑपरेटिव सोसाइटी के प्रधान ने पिंड सुखण वाले दे उन्होंने भी बड़े योगदान ने अज के इस टूरनामेंट के लिए असं बहुत बहुत धन्यवाद करते हैं। लो बगीचा इंदगढ़िया आया कबड्डी का अणथक योधा मेरे पंजाबी वीरों बगीचा इंदगढ़िया ला तकड़ा जफा अपनी टीम के लिए पॉइंट का वादा कर रहा है। यह पॉइंट बाबा दीप सिंह कबड्डी क्लब तोता सिंह वाले की टीम के हिस्से जा जुड़िया है। पहला ही मैच है ना जिहड़ा वह बड़ा फसमा खेडा जा रहा है तो इस मैच के मेरा ख्याल है भी दस तो जिहड़े 12 प्लेयर है दोनों टीमों के इंटरनेशनल पद्धर के खिलाड़ी खेल रहे हैं जिन्होंने कनेडा अमरीका से यूरोप के खेल मैदान अपनी खेड का प्रदर्शन किया है। तो अज हर एक मैच के जोड़े कबड्डी के बड़े महान खिलाड़ी जोड़े पुजणगे कले कले खिलाड़ी का वेरवा दसांगे। मेरे साथी कॉमेंटेटर कहते सुखा कंडियाल वाला है तो नाल मालवे का कहते वह जट है जिन्हें मेरे वीरों बड़े लंबे समय तो इन्होंने खेड मैदान कमेंटरी की है वह दलजीत सिद्धू राय के कला वह भी साढ़े दरम्यान अज चेचे तौर पर पुजे हुए हैं। चलता हुए मैच का हाफ टाइम तक का स्कोर जल्दी के नाल साढ़े को ले आओ या इधर ही दस दो जी थोड़े को माइक हैगा मेरा ख्याल है तो आप सारी संगत को दस दीए भी किन्ने किन्ने स्कोर ने। हाँ जी आ जा भज के एक बार फिर जानकारी दे दस दईए भी जो खेतों वाली साइड टीम खेड रही है वह पंज ग्राइंडी है तो जो स्कूल वाली साइड खेड रही है टीम वो तोता सिंह वाले की टीम है। साढ़े 12 पॉइंट ने पंज ग्राइंडी टीम दे और 16 पॉइंट ने जी तोता सिंह वाले की टीम दे। एक बार ताड़ी मार दो 4 पॉइंटा के नाल तोता सिंह वाले की टीम है जी वो अगे है। साढ़े 12 तो 16 का फर्क है जोड़ा कोई ज्यादा वड्डा फर्क नहीं क्योंकि कोई ज्यादा वड्डी लीड नहीं लई तोता सिंह वाले की टीम ने। बहुत फसवा मुकाबला साइडा चेंज अज के टूरनामेंट का पहला प्राइज है जोड़ा है हुनरदीप सिंह काका संधु साढ़े कनेडा वाले वीर वालों दिता जा रहा है 61,000 रुपये का असं उन्होंने धन्यवाद करते हैं। तो दूसरा प्राइज है जोड़ा सरदार गुरदेव सिंह जी संधु उन्होंने पोतरे जसदीप सिंह जस तो बलदीप सिंह उन्होंने वालों जोड़े USA के रेंदे है उन्होंने वालों 41,000 रुपये का दिता जा रहा है असं उन्हों का भी बहुत बहुत धन्यवाद करते हैं जिन्होंने अज के इस टूरनामेंट के लिए 1 रुपये तो लैके 1,000 रुपये तक इस टूरनामेंट को करवाने के लिए योगदान पाया है। तो गुरु महाराज उन्होंने नाँ जोड़ा वो आप जानी जान है मेरे वीरों। आओ दूसरे हाफ की कबड्डी खेल मैदान फिर वेखांगे साइडा चेंज हो चुकी ने मेरे तो सजे हाथ जानी कि स्कूल वाली साइड टीम पहुँच गई पंज ग्राइंडी शहीद भगत सिंह क्लब और दूजे खेतों वाली जो साइड टीम है वो टीम मेरे वीरों खेड मैदान शहीद बाबा दीप सिंह कबड्डी क्लब तोता सिंह वाले की टीम। लो शेरी हवेलियां वाला वखरा अंदाज है कबड्डी पाउण दा इस खिडारी का पर तूतां वाला गिंदी कहिंदे जफा नहीं ला सकिया ते पॉइंट मेरे वीर इस वेले शेरी हवेलियां वाला अपनी टीम के लिए जोड़ता होया। चल भी दीपिया पा भी कबड्डी नौजवान है तैनू 4 जाफी उड़ीकदे है तैनू 4 दे विचों कहिंदे 2 फिरोजपुर दे है ते 2 जिले मोगे जिहड़े जाफी है बगीचा ते बिल्ला कहिंदे मोगे जिले दे है ते सोनी ते नरवैर मेरे वीर ये कहते जिले फिरोजपुर के एक का मखू दे लागे एक का जीरे दे लागे एक का धर्मकोट दे लागे दोनों के धर्मकोट के लागे पिंड है मेरे वीरों बिले का बगीचे का। लो सोनी वकीलों वाले का दीपे भाई रुपए वाले ने इस वे ट्राई करता जफा लाने की दीपा इस वे पॉइंट पंज ग्राइंड की टीम के लिए जोड़ता होया। इंदर ने आले दर्जे की कबड्डी खेडी है इंदर का सुपरस्टार जाफिया के ना रहा है इन्हों खेड मैदान भी खेडा है जिला फरीदकोट का पंज ग्राई पिंड है दूजे पासे सुखा करियाल वाला प्रसिद्ध कमेंटेटर है जोड़ा वो साढ़े गुरजीत सिंह प्रधान साहब न मिल ले सुखा करियाल। हाँ जी वाह एक पासे बाजा तो दूजे पासे पॉइंट मेरे वीरों धावी के हिस्से जा जुड़े है पॉइंट इस वे आप वेखिए नौजवान रेडर के हिस्से जा जुड़े है। चल भी सैदो के पा भी कबड्डी नौजवान है सैदो के पिंड है मेरे वीरों मंडी निहाल सिंह वाले दे लागे है तो मंडी निहाल सिंह वाले दे लागे कहिंदे धूरकोट पिंड है जिथे 16 तरीक नूं मुकाबले करवाए जाणगे कबड्डी ओपन दे 2 खिलाड़ी बाहरों होणगे 75,000 का प्राइज होगा तो बैस्ट रेडर ते बैस्ट जाफी नूं लंडियां जीपां जिहड़ियां दित्तियां जाणगियां। 16 अक्तूबर मेरे वीरों धूरकोट रणसीह दे विच वी जिहड़े तकड़े मुकाबले कबड्डी एक पिंड ओपन दे खेडे जाणगे। इसे तरह पंजाब दी धरती ते
ਟੂਰਨਾਮੈਂਟਾਂ ਦਾ ਕਬੱਡੀ ਦੇ ਕੱਪਾਂ ਦਾ ਜਿਹੜਾ ਹੜ ਆਇਆ ਹੋਇਆ ਹੈ ਪੰਜਾਬ ਦੇ ਵਿੱਚ ਵੱਡੇ ਬਜਟ ਵਾਲੇ ਟੂਰਨਾਮੈਂਟ ਜਿਹੜੇ ਖੇਡੇ ਜਾ ਰਹੇ ਹੈ ਤੇ ਅੱਜ ਦਾ ਜਿਹੜਾ ਟੂਰਨਾਮੈਂਟ ਹੈ ਸੁਖਣ ਵਾਲੇ ਦਾ ਇਸ ਟੂਰਨਾਮੈਂਟ ਦੀ ਇਹ ਖਾਸੀਅਤ ਹੈ ਵੀ ਮਾਝਾ ਮਾਲਵਾ ਦੁਆਬੇ ਦੇ ਜਿਹੜੇ ਸਟਾਰ ਨੇ ਉਹ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪੁੱਜੇ ਹੋਏ ਹੈ ਲਓ ਵੇਖਦਾ ਕੀ ਕੋਟ ਕਰੋੜੀਆ ਗੀਤਾ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਚੱਲ ਵੀ ਸੋਨੀ ਪਾ ਵੀ ਕਬੱਡੀ ਨੌਜਵਾਨ ਹੈ ਸੋਨੀ ਕਹਿੰਦੇ ਘੋੜਿਆਂ ਵਾਲਾ ਗੇਜਾ ਸਿੱਖੀ ਸਰੂਪ ਦੇ ਵਿੱਚ ਆ ਗਿਆ ਗੁਰੂ ਮਹਾਰਾਜ ਦੀ ਮਿਹਰ ਹੋਈ ਹੈ ਉਸ ਨੌਜਵਾਨ ਨੇ ਵੀ ਕੇਸ ਰੱਖ ਲਿਆ ਤੇ ਦਸਤਾਰ ਜਿਹੜੀ ਸਜਾਉਣ ਲੱਗ ਪਿਆ ਗੇਜਾ ਘੁੰਸਾ ਵਾਲਾ ਉਸੇ ਪਿੰਡ ਦਾ ਇਹ ਨੌਜਵਾਨ ਉਧਰ ਸੇਵਕ ਮਾਣੂਕੇ ਵਾਲਾ ਇੱਕ ਇੱਕ ਕਬੱਡੀ ਨੂੰ ਆਪਣੇ ਕੈਮਰੇ ਦੇ ਜ਼ਰੀਏ ਕਬੱਡੀ 365.com ਦਿਖਾ ਰਿਹਾ ਪੂਰੀ ਦੁਨੀਆ ਦੇ ਵਿੱਚ ਲਾਈਵ ਵੀ ਬਗੀਚਾ ਇੰਦਗੜੀ ਆ ਇਸ ਵੇਲੇ ਕਬੱਡੀ ਦਾ ਅਣਥੱਕ ਯੋਧਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਪੁਆਇੰਟ ਮੇਰੇ ਵੀਰੋ ਇਸ ਵੇਲੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ ਅਗਲਾ ਮੈਚ ਮਹਾਰਾਣਾ ਪ੍ਰਤਾਪ ਸਿੰਘ ਕਬੱਡੀ ਅਕੈਡਮੀ ਹਰਿਆਣਾ ਵਰਸਜ ਸ੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਫਗਵਾੜਾ ਦੁੱਗਾ ਵਾਲੇ ਅਮਨ ਉਹਨਾਂ ਨੂੰ ਬੇਨਤੀ ਹੈ ਵੀ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ ਅਤੇ ਹਰਿਆਣੇ ਦੀ ਟੀਮ ਦੇ ਸਾਡੇ ਵੀਰ ਉਹ ਵੀ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆਉਣਗੇ ਇੱਧਰ ਬਚਿੱਤਰ ਸਿੰਘ ਪਵਿੱਤਰ ਸਿੰਘ ਹੈ ਮੇਰੇ ਵੀਰੋ ਪਵਿੱਤਰ ਸਿੰਘ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪਵਿੱਤਰ ਸਿੰਘ ਦੀ ਪਈ ਹੋਈ ਰੇਡ 'ਤੇ ਆਪਾਂ ਵੇਖਦੇ ਹਾਂ ਵੀ ਹੁਣ ਚਾਰ ਜਾਫੀ ਹੈ ਲੈ ਵੀ ਬਾਈ ਸਾਊਂਡ ਵਾਲਾ ਥੋੜ੍ਹਾ ਵਿਸਲ ਦੇ ਰਿਹਾ ਇਹਨੂੰ ਸੈੱਟ ਕਰ ਲਈ ਜਰਾ ਤਾਂ ਕਿ ਕੋਈ ਡਿਸਟਰਬੈਂਸ ਨਾ ਆਵੇ ਕਿਉਂਕਿ ਲਾਈਵ ਦਿਖਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਅਤੇ ਬਾਹਰ ਵੀ ਜਿਹੜੀ ਸੰਗਤ ਬੈਠੀ ਹੈ ਉਹਨਾਂ ਨੂੰ ਪ੍ਰੋਬਲਮ ਨਾ ਆਵੇ ਮੈਚ ਵੇਖਣ ਦੇ ਲਈ ਕਮੈਂਟਰੀ ਦੀ ਪ੍ਰੋਬਲਮ ਨਾ ਆਵੇ ਵੀ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਜਾਫੀ ਐਨ ਪੂਰੀ ਕੋਸ਼ਿਸ਼ ਕਰਦਾ ਹੋਇਆ ਇਹ ਹੈ ਨਿੰਮਾ ਕੋਟ ਸੁਖੀਏ ਵਾਲਾ ਮੇਰੇ ਵੀਰੋ ਅਤੇ ਦੂਸਰੇ ਪਾਸੇ ਪੁਆਇੰਟ ਜਿਹੜਾ ਹੈ ਬਚਿੱਤਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਅਮਨਾ ਇਸ ਵੇਲੇ ਖੋਸੇ ਰਣਧੀਰ ਪਿੰਡ ਦਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਇੱਕ ਇੱਕ ਕਬੱਡੀ ਇੱਕ ਇੱਕ ਜਫਾ ਅੱਜ ਵੇਖਣ ਯੋਗ ਹੈ ਐਨ ਦਰਸ਼ਕ ਵੀਰ ਪੂਰੇ ਕਹਿੰਦੇ ਮੇਰੇ ਵੀਰੋ ਦੂਰ ਦੁਰਾਡੇ ਤੋਂ ਪੁੱਜੇ ਹੋਏ ਹੈ ਅੱਜ ਦੇ ਇਸ ਮੇਲੇ ਨੂੰ ਵੇਖਣ ਦੇ ਲਈ ਉਹਨਾਂ ਨੂੰ ਪਤਾ ਵੀ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਜਿਹੜੇ ਅੱਜ ਦੇ ਇਸ ਖੇਡ ਮੈਦਾਨ ਦੇ ਵਿੱਚ ਖੇਡਣ ਜਾ ਰਹੇ ਹੈ ਨੌਜਵਾਨ ਅਮਨ ਇਸ ਵੇਲੇ ਪਾਉਂਦਾ ਹੋਇਆ ਕਬੱਡੀ ਜੋਗੇ ਵਾਲੀਆ ਨਹਿਲਾ ਮੇਰੇ ਵੀਰੋ ਆਹ ਖਿਡਾਰੀ ਨੂੰ ਕਹਿੰਦੇ ਇੰਗਲੈਂਡ ਦੀ ਅੰਬੈਸੀ ਨੇ ਇੰਟਰਵਿਊ ਤੋਂ ਬਾਅਦ ਜਿਹੜਾ ਵੀਜ਼ਾ ਦਿੱਤਾ ਹੈ ਬੇਸ਼ੱਕ ਇਸ ਸਾਲ ਖਿਡਾਰੀਆਂ ਨੂੰ ਵੀਜ਼ੇ ਥੋੜ੍ਹੇ ਘੱਟ ਮਿਲੇ ਹੈ ਇਹ ਖਿਡਾਰੀ ਨੇ ਕਹਿੰਦੇ ਇੰਟਰਵਿਊ ਕਲੀਅਰ ਕਰਕੇ ਫਿਰ ਡੀਪੀ ਸਾਹਿਬ ਜਿਹੜਾ ਆਪਣਾ ਇੰਗਲੈਂਡ ਦਾ ਵੀਜ਼ਾ ਪ੍ਰਾਪਤ ਕੀਤਾ ਹੈ ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਰੇਡ ਸ਼ੇਰੀ ਹਵੇਲੀਆਂ ਵਾਲੇ ਦੀ ਅਤੇ ਵਿੱਕੀ ਖਾਰੇ ਵਾਲਾ ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ ਕੋਸ਼ਿਸ਼ ਕਰਦਾ ਹੋਇਆ ਅਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਸ਼ੇਰੀ ਹਵੇਲੀਆਂ ਵਾਲਾ ਇੱਕ ਇੱਕ ਕਬੱਡੀ ਵੇਖਣ ਯੋਗ ਹੈ ਬਾਹਰ ਨਹਿਲਿਆ ਇੱਕ ਪਾਸੇ ਨਹਿਲਾ ਜੋਗੇ ਵਾਲੀ ਆ ਕੁਲਵੰਤ ਸਿੰਘ ਤਾਂ ਚੰਡਿਆ ਹੋਇਆ ਖਿਡਾਰੀ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਗੁੱਥਮ ਗੁੱਥੇ ਹੁੰਦੇ ਹੋਏ ਦੋਨੋਂ ਖਿਡਾਰੀ ਮੇਰੇ ਵੀਰੋ ਔਰ ਦੂਜੇ ਪਾਸੇ ਦੀਪਾ ਭਾਈ ਰੁਪੇ ਵਾਲਾ ਐਨ ਚੱਲਦਾ ਹੋਇਆ ਮੁਕਾਬਲਾ ਦੀਪਾ ਪੁਆਇੰਟ ਕਾਮਨ ਕਰਨ ਦੀ ਕੋਸ਼ਿਸ਼ ਕਰ ਰਿਹਾ ਇੱਕ ਵਾਰੀ ਫਿਰ ਮੇਰੇ ਵੀਰੋ ਪੁਆਇੰਟ ਜਿਹੜਾ ਉਹ ਕਾਮਨ ਹੋ ਚੁੱਕਿਆ ਹੈ ਨਾ ਇਹ ਪੁਆਇੰਟ ਰੇਡਰ ਦਾ ਅਤੇ ਨਾ ਇਹ ਪੁਆਇੰਟ ਜਿਹੜਾ ਉਹ ਜਾਫੀ ਦਾ ਮੇਰੇ ਵੀਰੋ ਇਹ ਪੁਆਇੰਟ ਜਿਹੜਾ ਉਹ ਕਾਮਨ ਹੋ ਚੁੱਕਿਆ ਬੜਾ ਫਸਵਾਂ ਮੁਕਾਬਲਾ ਇਸ ਤੋਂ ਬਾਅਦ ਮਹਾਰਾਣਾ ਪ੍ਰਤਾਪ ਸਿੰਘ ਕਬੱਡੀ ਕਲੱਬ ਹਰਿਆਣਾ ਵਰਸਜ ਸ੍ਰੀ ਗੁਰੂ ਅੰਗਦ ਦੇਵ ਜੀ ਕਬੱਡੀ ਕਲੱਬ ਫਗਵਾੜੇ ਦੀਆਂ ਟੀਮਾਂ ਜਿਹੜੀਆਂ ਅਗਲੇ ਮੁਕਾਬਲੇ ਦੇ ਲਈ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣ ਇਹਨਾਂ ਟੀਮਾਂ ਦੇ ਦਰਮਿਆਨ ਜਿਹੜੇ ਇਸ ਤੋਂ ਅਗਲੇ ਮੁਕਾਬਲੇ ਹੈ ਉਹ ਖੇਡ ਮੈਦਾਨ ਅੰਦਰ ਖੇਡੇ ਜਾਣਗੇ ਲਓ ਵੇਖਦਾ ਇਸ ਵੇਲੇ ਗੁਰਦਾਸਪੁਰੀਆ ਪਾਉਂਦਾ ਹੋਇਆ ਰੇਡ ਅਤੇ ਭਲੂਰ ਪਿੰਡ ਦਾ ਬਸੰਤ ਸਿੰਘ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ ਸਮੇਂ ਸਮੇਂ 'ਤੇ ਭਲੂਰ ਪਿੰਡ ਨੇ ਵੀ ਦੁਨੀਆ ਦੇ ਮਹਾਨ ਕਬੱਡੀ ਖਿਡਾਰੀਆਂ ਨੂੰ ਜਨਮ ਦਿੱਤਾ ਹੈ ਲਓ ਕਾਲੂ ਸੈਦੋਕੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਸੈਦੋ ਦੇ ਵਿੱਚ ਕਹਿੰਦੇ ਜ਼ਿਆਦਾਤਰ ਨੇ ਜਿਹੜੇ ਜਾਫੀ ਵੱਧ ਪੈਦਾ ਹੋਏ ਨੇ ਪਰ ਨੀਲੇ ਤੋਂ ਬਾਅਦ ਆਹ ਨੌਜਵਾਨ ਦਾ ਜਿਹੜਾ ਨਾਂ ਹੈ ਵਧੀਆ ਰੇਡਰਾਂ ਦੇ ਵਿੱਚ ਆਉਂਦਾ ਹੈ ਇਹ ਹੈ ਕਾਲੂ ਮੇਰੇ ਵੀਰੋ ਸੈਦੋਕੇ ਵਾਲਾ ਰਸੂਲਪੁਰੀਏ ਦੀ ਦੁਨੀਆ ਮੁਰੀਦ ਹੈ ਉਹ ਜਾਵਸਿਆ ਕੈਲਗਰੀ ਦੇ ਵਿੱਚ ਮੇਰੇ ਵੀਰੋ ਲਓ ਬਿੱਲਾ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਅਤੇ ਬਿੱਲੇ ਦੇ ਜੱਫੇ ਦਾ ਬਿੱਲੇ ਨੇ ਹੀ ਫੈਸਲਾ ਕੀਤਾ ਗਗੜੇ ਵਾਲੇ ਗਾਲਬ ਵਾਲੇ ਨੇ ਵੀ ਪੁਆਇੰਟ ਜਿਹੜਾ ਸਟੋਪਰ ਦਾ ਚੱਲਦੇ ਹੋਏ ਮੈਚ ਦੀ ਦੂਜੀ ਵਾਟਰ ਬ੍ਰੇਕ ਅਤੇ ਮਾਈਕ ਓਵਰ ਟੂ ਸਟੇਜ
मैच दिया टीमा जड़ी है वो जल्दी दे नाली खेल मैदान दे विच आ जान अगले मैच दिया टीमा अगले मैच दिया टीमा भी जल्दी दे नाल ग्राउंड दे विच आ जान लो इस वेले शंकर सिद्धमा वाला मेरे वीरो कबड्डी पाउण दे लई खेड मैदान दे विच वधिया होया ते बिक्की खारे वाला इस वेले कहिंदे पूरी कोशिश करदा होया जफा लाउण दी एक पासे भरमा जिसा है ते पॉइंट गुरदासपुरी आ मेरे वीरो सभे ते पप्पू ने कबड्डी खेडी आ गुरदासपुरी ने ते अज फरीदकोट दे विच कहिंदे मैच चल रहे है बाबा फरीद जी दी अपार कृपा है मेरे वीरो उधर कहिंदे अगले मैच दीआं टीमां श्री गुरु अंगद देव कबड्डी क्लब दुग्गा फगवाड़ा ते महाराणा प्रताप सिंह कबड्डी क्लब हरियाणे दीआं टीमां है वो जल्दी दे नाल ग्राउंड दे विच आ जाण इह टीमां दे दरमियान जिहड़ा इस तों अगला मुकाबला है हरियाणे दी टीम कहिंदे रात 1 वजे सारिआं तों पहलां जिहड़ा इतिहास दे विच जिहड़ा कदे नहीं होया है ते ओह अज होया है वी हरियाणे दी टीम रात 1 वजे साडे प्रबंधकां कोल पहुंच गई सी उहनां दा वी धन्नवाद करदे आ बड़ी दूर तों टीम आ जिहड़ी ਉਹ ਸਾਡੇ ਪ੍ਰਬੰਧਕਾਂ ਨੇ ਲੈ ਕੇ ਆਂਦੀ ਹੈ ਬਹੁਤ ਬਹੁਤ ਧੰਨਵਾਦ ਹੈ ਥੋੜਾ ਹਵਾ ਦਾ ਬੁੱਲਾ ਵੀ ਆ ਰਿਹਾ ਹੈ ਤਾਂ ਕਿ ਜਿਹੜੇ ਦਰਸ਼ਕ ਨੇ ਬੈਠੇ ਆ ਗਰਮੀ ਦੇ ਵਿੱਚ ਉਹਨਾਂ ਨੂੰ ਥੋੜੀ ਠੰਡ ਮਹਿਸੂਸ ਹੋ ਚੁੱਕੇ ਕਿਉਂਕਿ ਗਰਮੀ ਥੋੜੀ ਜ਼ਿਆਦਾ ਹੈ ਚੱਲਦੇ ਹੋਏ ਮੈਚ ਦੌਰਾਨ ਖਿਡਾਰੀ ਵੀ ਥੋੜੇ ਗਰਮ ਨੇ ਤੇ ਪੁਆਇੰਟ ਜਿਹੜਾ ਇਸ ਵੇਲੇ ਤੋਤਾ ਸਿੰਘ ਵਾਲੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਅੱਜ 7 ਮੈਚ ਖੇਡੇ ਜਾਣਗੇ 1 ਮੈਚ ਹੋ ਰਿਹਾ ਇਸ ਤੋਂ ਬਾਅਦ 6 ਮੈਚ ਹੋਰ ਹੈ ਜਿਹੜੇ ਉਹ ਫਾਈਨਲ ਸਮੇਤ ਖੇਡੇ ਜਾਣਗੇ ਸੁਖਣ ਵਾਲੇ ਦੇ ਕਬੱਡੀ ਟੂਰਨਾਮੈਂਟ ਦੇ ਮੇਰੇ ਵੀਰੋ ਇਹ ਵਧੀਆ ਗੱਲ ਹੈ ਵੀ ਟਾਈਮ ਨਾਲ ਮੈਚ ਸਮਾਪਤ ਹੋਣਗੇ ਟਾਈਮ ਨਾਲ ਸ਼ੁਰੂ ਹੋ ਕੇ ਤੇ ਟਾਈਮ ਨਾਲ ਸਮਾਪਤ ਉਹ ਨਹੀਂ ਵੀ ਰਾਤ ਨੂੰ 12-12 ਵਜੇ ਤੱਕ ਜਾਂ 1-1 ਵਜੇ ਤੱਕ ਕਬੱਡੀ ਚੱਲੀ ਜਾਵੇ ਤੇ ਨਾ ਤੇ ਵੇਖਣ ਵਾਲਿਆਂ ਨੂੰ ਸਵਾਦ ਨਾ ਕਰਵਾਉਣ ਵਾਲਿਆਂ ਨੂੰ ਸਵਾਦ ਅੱਜ ਸਾਰਿਆਂ ਨੇ ਰਿਜ਼ਲਟ ਜਿਹੜਾ ਸਮੇਂ ਸਿਰ ਮੇਰੇ ਵੀਰੋ ਆਪੋ ਆਪਣੇ ਕਈਆਂ ਨੇ ਫੋਨਾਂ ਦੇ ਵਿੱਚ ਵੀ ਰਿਕਾਰਡ ਕਰ ਲੈਣਾ ਕਈਆਂ ਨੇ ਆਪੋ ਆਪਣੀਆਂ ਡਾਇਰੀਆਂ ਲਾਈਆਂ ਹੋਈਆਂ ਵੀ ਸੁਖਣ ਵਾਲੇ ਦੇ ਵਿੱਚ 8 ਟੀਮਾਂ ਆਈਆਂ ਆਲ ਓਪਨ ਦੀਆਂ ਇੱਕ ਟੀਮ ਦੇ ਵਿੱਚ ਐਨੇ ਪਲੇਅਰ ਖੇਡੇ ਤੇ ਬੈਸਟ ਮੁੰਡਾ ਆ ਰਿਹਾ ਜਿਹਨੇ ਮੋਟਰਸਾਈਕਲ ਜਿੱਤਿਆ ਬੈਸਟ ਸਵਾਪਰ ਆ ਰਿਹਾ ਜਿਹਨੇ ਮੋਟਰਸਾਈਕਲ ਜਿੱਤਿਆ ਤੇ ਫਸਟ ਟੀਮ ਆ ਰਹੀ ਇਹ ਕਬੱਡੀ ਨੂੰ ਚਾਹਣ ਵਾਲਿਆਂ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਮੇਲਿਆਂ ਤੇ ਪੁੱਜਦੇ ਹੋ ਮਾਲਵੇ ਦੇ ਟੂਰਨਾਮੈਂਟਾਂ ਦੀ ਸ਼ਾਨ ਬਣਦੇ ਹੋ ਲਓ ਗੋਲੂ ਗੱਜਣ ਵਾਲੀ ਆ ਤੇ ਦੂਜੇ ਪਾਸੇ ਕਹਿੰਦੇ ਪਵਿੱਤਰ ਸਿੰਘ ਇਸ ਵੇਲੇ ਜੱਫਾ ਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਸ਼੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਦੁੱਗਾ ਫਗਵਾੜਾ ਤੇ ਮਹਾਰਾਣਾ ਪ੍ਰਤਾਪ ਸਿੰਘ ਕਬੱਡੀ ਕਲੱਬ ਦੀ ਟੀਮ ਹੈ ਜਿਹੜੀ ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ ਇਹਨਾਂ ਦਾ ਮੁਕਾਬਲਾ ਜਿਹੜਾ ਹੈ ਇਸ ਤੋਂ ਬਾਅਦ ਇਸ ਖੇਡ ਮੈਦਾਨ ਅੰਦਰ ਖੇਡਿਆ ਜਾਣਾ ਹੈ ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਸ਼ੇਰੀ ਹਵੇਲੀਆਂ ਵਾਲਾ ਸੁੱਖਾ ਕੰਡਿਆਲ ਜੀ ਵੀ ਕਹਿੰਦੇ ਇਸ ਤੋਂ ਅਗਲੇ ਮੁਕਾਬਲੇ ਦੇ ਲਈ ਤਿਆਰ ਰਹਿਣਗੇ ਸਾਰੇ ਸਾਥੀ ਜਿਹੜੇ ਬੁਲਾ ਰਹੇ ਹੈ ਦਲਜੀਤ ਉਹਨਾਂ ਦਾ ਧੰਨਵਾਦ ਆ ਰਾਏਕੇ ਕਲਾ ਵਾਲਿਆਂ ਦਾ ਸੁੱਖੇ ਕੰਡਿਆਲ ਦਾ ਸੋਹਣੇ ਬੋਲ ਬੋਲਦਾ ਇਸ ਮਾਈਕ ਤੋਂ ਲਓ ਸ਼ੇਰੀ ਹਵੇਲੀਆਂ ਵਾਲੇ ਦੀ ਕਬੱਡੀ ਮੇਰੇ ਪੰਜਾਬੀ ਵੀਰੋ ਕਿ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੁੱਭਰਾਂ ਦਾ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੁੱਭਰਾਂ ਦਾ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਜਿਹੜੇ ਮਰਦ ਹੁੰਦੇ ਨੇ ਉਹ ਡਰ ਕੇ ਨਹੀਂ ਭੱਜਦੇ ਲਓ ਵੇਖੋ ਸੋਨੀ ਘੁੰਸਾ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਨਹਿਲਾ ਨਾਲ ਕਹਿੰਦੇ ਬੰਟੀ ਨਾਲ ਬਿੱਲਾ ਤੇ ਬਗੀਚਾ ਇਸ ਮੈਚ ਦੇ ਵਿੱਚ ਮੇਰਾ ਖਿਆਲ ਹੈ ਬਗੀਚਾ ਤੇ ਬਾਜਾ ਹੀ ਜਿਹੜੇ ਉਹ ਖਿਡਾਰੀ ਹੈ ਜਿਹੜੇ ਬੜੇ ਲੰਬੇ ਸਮੇਂ ਤੋਂ ਖੇਡਦੇ ਆ ਰਹੇ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਲਓ ਵੇਖਦਾ ਇਸ ਵੇਲੇ ਜੱਫਾ ਲੱਗ ਗਿਆ ਤੇ ਪੁਆਇੰਟ ਜਿਹੜਾ ਬਿੱਲੇ ਨੇ ਫੈਸਲਾ ਕਰ ਦਿੱਤਾ ਹੈ ਵੀ ਉਹ ਤੋਤਾ ਸਿੰਘ ਵਾਲੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਅਗਲੀ ਰੇਡ ਲੈ ਵੀ ਬਾਈ ਇੱਕੋ ਬੰਦ ਕਰ ਤੈਨੂੰ ਪਹਿਲਾਂ ਹੀ ਕਿਹਾ ਸੀ ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਇਸੇ ਨੌਜਵਾਨ ਦੀ ਪੈ ਚੁੱਕੀ ਹੈ ਤੇ ਕਹਿੰਦੇ ਕਬੱਡੀ 365.com ਕਬੱਡੀ 365.com ਪੂਰੀ ਦੁਨੀਆ ਦੇ ਵਿੱਚ ਅੱਜ ਦੇ ਇਸ ਟੂਰਨਾਮੈਂਟ ਨੂੰ ਲਾਈਵ ਦਿਖਾ ਰਹੇ ਹੈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਲਾਈਵ ਦੇਖ ਰਹੇ ਹੈ ਵਿਦੇਸ਼ਾਂ ਦੇ ਵਿੱਚ ਇਹਨਾਂ ਮੈਚਾਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ 12 13 ਤੇ 14 ਨਵੰਬਰ ਹੈ ਜਿਹੜੀ ਉਹ ਕਹਿੰਦੇ ਪੱਖੀ ਕਲਾਂ ਦੇ ਟੂਰਨਾਮੈਂਟ ਦੀ ਹੋਣੀ ਹੈ ਜਿਹੜਾ ਫਰੀਦਕੋਟ ਦਾ ਪੱਖੀ ਕਲਾਂ ਨਗਰ ਜਿਹੜਾ ਮਸ਼ਹੂਰ ਹੈ ਜਿੱਥੇ 14 ਨਵੰਬਰ ਨੂੰ ਜਿਹੜੇ ਕਬੱਡੀ ਓਪਨ ਦੇ 51,000 ਤੇ
41 हजार के प्राइज होंगे। तो 12 नवंबर को कहते मोहम्मद सदीक का खुला खड़ा बीबा सुखजीत कौर वह भी मेरे वीर वेखन मिलना है। तो ओपन तीन खिलाड़ी जोड़े बहरों वो खेडे जाएंगे। बहुत बहुत धन्यवाद। लो वेखो खेड मैदान मेरे वीरों, एक पासे सोनी है तो दूजे पासे कहते नरवैल सिंह है। नैला बघियाड़ इस वे पट्टी हुई है तो पॉइंट नैला मेरे वीरों जोगे वाली आ अपनी टीम के लिए पॉइंट का वादा करता हुआ। लो खेड मैदान देखिए चोला साहब का मैच तीजा खेडा जाना है। माणूके गिल की टीम के नाल माणूके गिल ते चोला साहब का जोड़ा मैच है इस तो बाद इस खेड मैदान खेडा जाना है। अगली टीम फगवाड़े की पहुंच चुकी है। काला कुलथम वाला अपनी टीम को लेकर पुजा है नवा शहर डिस्ट्रिक्ट तो मेरे वीरों काला अचेचे तौर पर पुजा हुआ अपनी टीम को लैके। और दूजे पासे मेरी बेनती है भी टीम जिहड़ी है वह खेड मैदान हरियाणे की जल्दी दे नाल पुज जाए। हरियाणे की टीम का जिहड़ा मैच है जिंदर कहिंदे जैतो वाला जिंदर ददारे वाली है बड़े लंबे समय बाद इन्हां खेड मैदान पुजा है। और चलता हुआ मैच मेरे दर्शक भीरों पंज ग्राइंड के पॉइंट ने साढ़े